ਅਮਰੀਕਾ ਨੇ ਬੇਲਾਰੂਸ ਦੇ 100 ਅਧਿਕਾਰੀਆਂ ਤੇ ਲਗਾਈਆਂ ਵੀਜ਼ਾ ਪਾਬੰਦੀਆਂ। ਲੋਕਤੰਤਰੀ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਉਣ ਲਈ ਲੱਗੀਆਂ ਪਾਬੰਦੀਆਂ। ਆਸਟ੍ਰੇਲੀਆਈ ਰਾਜ ਨੇ ਸਵਾਸਤਿਕ ਤੇ ਪਾਬੰਦੀ ਲਗਾਉਣ ਲਈ ਬਣਾਇਆ ਕਾਨੂੰਨ। ਨਿਊ ਸਾਊਥ ਵੇਲਜ਼ ਦੀ ਸੰਸਦ ਦੇ ਹੇਠਲੇ ਸਦਨ ਵੱਲੋਂ ਕੀਤਾ ਗਿਆ ਬਿੱਲ ਪਾਸ। ਅਮਰੀਕੀ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਰਿਹਾਇਸ਼ ਤੇ FBI ਵੱਲੋਂ ਕੀਤੀ ਗਈ ਛਾਪਾਮਾਰੀ। ਟਰੰਪ ਅਨੁਸਾਰ 2024 ਦੀਆਂ ਚੋਣਾਂ ਲੜਨ ਤੋਂ ਰੋਕਣ ਦੀ ਕੀਤੀ ਗਈ ਕੋਸ਼ਿਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਨੇ 100 ਬੇਲਾਰੂਸੀ ਅਧਿਕਾਰੀਆਂ ਤੇ ਉਹਨਾਂ ਦੇ ਸਹਿਯੋਗੀਆਂ ਤੇ ਲੋਕਤੰਤਰੀ ਸੰਸਥਾਵਾਂ ਦੀ ਅਣਦੇਖੀ ਕਰਨ ਲਈ ਵੀਜ਼ਾ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਅਸੀਂ ਰਾਸ਼ਟਰਪਤੀ ਦੇ ਘੋਸ਼ਣਾ ਅਨੁਸਾਰ ਬੇਲਾਰੂਸ 'ਚ ਲੋਕਤੰਤਰੀ ਸੰਸਥਾਵਾਂ ਨੂੰ ਨਜ਼ਰਅੰਦਾਜ਼ ਕਰਨ, ਨੁਕਸਾਨ ਪਹੁੰਚਾਉਣ ਤੇ ਲੋਕਤੰਤਰ ਦੇ ਪ੍ਰਸਾਰ 'ਚ ਰੁਕਾਵਟ ਪਾਉਣ 'ਚ ਸ਼ਾਮਲ 100 ਅਧਿਕਾਰੀਆਂ ਤੇ ਉਹਨਾਂ ਦੇ ਸਹਿਯੋਗੀਆਂ ਤੇ ਵੀਜ਼ਾ ਪਾਬੰਦੀਆਂ ਲਗਾਉਣ ਲਈ ਕਦਮ ਚੁੱਕਣ ਦਾ ਐਲਾਨ ਕਰ ਰਹੇ ਹਾਂ। ਉਧਰ ਆਸਟ੍ਰੇਲੀਆ ਦੇ ਸਭ ਤੋਂ ਵੱਧ ਆਬਾਦੀ ਵਾਲੇ ਰਾਜ ਨੇ ਉਦੋਂ ਨਾਜ਼ੀ ਪ੍ਰਤੀਕਾਂ ਦੇ ਪਾਬੰਦੀ ਲਗਾਉਣ ਵਾਲੀ ਇੱਕ ਵੱਡਾ ਕਦਮ ਚੁੱਕਿਆ ਜਦੋਂ ਨਿਊ ਸਾਊਥ ਵੇਲਜ਼ ਦੀ ਸਦਨ ਦੇ ਹੇਠਲੇ ਸਦਨ ਨੇ ਇੱਕ ਬਿੱਲ ਪਾਸ ਕੀਤਾ ਜੋ ਉਹਨਾਂ ਦੇ ਪ੍ਰਦਰਸ਼ਨ ਨੂੰ ਅਪਰਾਧੀ ਬਣਾਉਂਦਾ ਹੈ। ਕਾਨੂੰਨ ਬਣਨ ਲਈ ਬਿੱਲ ਨੂੰ ਉੱਪਰਲੇ ਸਦਨ ਤੋਂ ਪਾਸ ਕਰਵਾਉਣਾ ਹੋਵੇਗਾ। ਆਸਟ੍ਰੇਲੀਆ ਦਾ ਦੂਜਾ ਸਭ ਤੋਂ ਵੱਧ ਆਬਾਦੀ ਵਾਲਾ ਵਿਕਟੋਰੀਆ ਰਾਜ ਜੂਨ 'ਚ ਨਾਜ਼ੀ ਸਵਾਸਤਿਕਾ ਦੇ ਜਨਤਕ ਪ੍ਰਦਰਸ਼ਨ ਤੇ ਪਾਬੰਦੀ ਲਗਾਉਣ ਵਾਲਾ ਕਾਨੂੰਨ ਪਾਸ ਕਰਨ ਵਾਲਾ ਦੇਸ਼ ਦਾ ਪਹਿਲਾ ਰਾਜ ਬਣ ਗਿਆ ਹੈ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ FBI ਨੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਮਾਰੇ-ਲਾਗੋ ਸਥਿਤ ਨਿਵਾਸ ਤੇ ਛਾਪਾ ਮਾਰਿਆ ਹੈ। ਇਹ ਜਾਣਕਾਰੀ ਦਿੰਦਿਆਂ ਟਰੰਪ ਨੇ ਕਿਹਾ ਕਿ FBI ਦੇ ਏਜੰਟਾਂ ਨੇ ਉਹਨਾਂ ਦੀ ਤਿਜੋਰੀ ਵੀ ਤੋੜ ਦਿੱਤੀ। ਉਹਨਾਂ ਕਿਹਾ ਕਿ ਅਜਿਹੇ ਹਮਲੇ ਗਰੀਬ ਤੇ ਵਿਕਾਸਸ਼ੀਲ ਦੇਸ਼ਾਂ 'ਚ ਹੁੰਦੇ ਨੇ। ਸਾਬਕਾ ਅਮਰੀਕੀ ਰਾਸ਼ਟਰਪਤੀ ਨੇ ਇੱਕ ਬਿਆਨ ਜਾਰੀ ਕਰਕੇ ਵੀ ਕਿਹਾ ਕਿ ਫਲੋਰੀਡਾ 'ਚ ਉਹਨਾਂ ਦੇ ਘਰ ਦੀ ਤਲਾਸ਼ੀ ਲਈ ਗਈ ਹੈ ਤੇ FBI ਦੇ ਏਜੰਟਾਂ ਦੇ ਇੱਕ ਵੱਡੇ ਗਰੁੱਪ ਨੇ ਘੇਰਾਬੰਦੀ ਕੀਤੀ, ਛਾਪੇ ਮਾਰੇ ਤੇ ਇਸ ਤੇ ਕਬਜ਼ਾ ਕਰ ਲਿਆ। ਇਸ ਤੋਂ ਪਹਿਲਾਂ ਅਮਰੀਕਾ ਦੇ ਕਿਸੇ ਵੀ ਸਾਬਕਾ ਰਾਸ਼ਟਰਪਤੀ ਨਾਲ ਅਜਿਹਾ ਨਹੀਂ ਹੋਇਆ। ਇਨਲਾਈਟ ਲਾਈਫ ਆਫ ਕਿਡਜ਼ ਸੰਸਥਾ ਵੱਲੋਂ 5ਵੀਂ ਸਾਲਾਨਾ ਰਨ ਫॉर ਐਜੂਕੇਸ਼ਨ ਇਵੈਂਟ ਦਾ ਆਯੋਜਨ ਬਰੈਂਪਟਨ ਦੀ ਚੰਗੁਇਜ਼ੀ ਪਾਰਕ ਵਿੱਚ ਕੀਤਾ ਗਿਆ। ਇਹ ਦੌੜ ਹਰ ਸਾਲ ਇੰਡੀਜੀਅਸ ਕਿਡਜ਼ ਦੀ ਉੱਚ ਵਿੱਦਿਆ ਲਈ ਕੀਤੀ ਜਾਂਦੀ ਹੈ। ਇਸ ਇਵੈਂਟ ਵਿੱਚ ਇੰਸਪੀਰੇਸ਼ਨ ਸਟਿਪਸ, TPAR ਕਲੱਬ, ਡਰੱਗ ਅਵੇਅਰ ਸੁਸਾਇਟੀ ਟੋਰਾਂਟੋ, ਤਰਕਸੀਲ ਸੁਸਾਇਟੀ ਆਫ ਕੈਨੇਡਾ ਤੇ ਗੁਰੂ ਗੋਬਿੰਦ ਸਿੰਘ ਚਿਲਡਰਨ ਫਾਊਂਡੇਸ਼ਨ ਤੇ ਅਨੇਕਾਂ ਰਾਜਨੀਤਿਕ ਸਮਾਜਿਕ ਸ਼ਖਸੀਅਤਾਂ ਨੇ ਭਾਗ ਲਿਆ। ਇਸ ਸਾਲ ਇਹਨਾਂ ਬੱਚਿਆਂ ਦੀ ਉੱਚ ਸਿੱਖਿਆ ਲਈ $10,000 ਇਕੱਤਰ ਕੀਤੇ ਗਏ। ਪ੍ਰਬੰਧਕਾਂ ਵੱਲੋਂ ਸਾਰੇ ਹੀ ਪਤਵੰਤਿਆਂ ਦਾ ਪਹੁੰਚਣ ਲਈ ਧੰਨਵਾਦ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਕਮਿਊਨਿਟੀ ਦੇ ਲੋਕਾਂ ਨੂੰ ਇਸ ਨੇਕ ਕੰਮ 'ਚ ਭਾਗ ਲੈਣ ਲਈ ਬੇਨਤੀ ਕੀਤੀ ਗਈ। ਪੇਸ਼ ਹੈ ਟੋਰਾਂਟੋ ਤੋਂ ਚਮਕੌਰ ਸਿੰਘ ਮਾਛੀਕੇ ਦੀ ਇਹ ਖਾਸ ਰਿਪੋਰਟ। Our 5th annual run for Enlight Life of Kids in Need, which supports Indigenous kids within Canada and helps them with their education. And we'd encourage everyone to come out, not only for the run, but to help us annually as well and with our events that are ongoing. We're always looking for volunteers and we'll always welcome you with open arms. So we're super excited today. It's a nice sunny day and it's really nice weather, thankfully. So we're ready to have a fun time. ਤੇ ਮੈਂ Enlight Life of Kids in Need organization ਵੱਲੋਂ ਇੱਥੇ ਅਸੀਂ ਇਕੱਠੇ ਹੋਏ ਹਾਂ ਅੱਜ। ਤੇ ਸਭ ਤੋਂ ਪਹਿਲਾਂ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਹਮੇਸ਼ਾ ਕਵਰ ਕਰਦੇ ਹੋ। ਸਾਡਾ ਜਿਹੜਾ ਮੈਸੇਜ ਆ ਤੁਸੀਂ ਆਪਣੀ ਸੰਗਤ ਤੱਕ ਲੈ ਕੇ ਜਾਂਦੇ ਹੋ, ਉਹਦੇ ਵਾਸਤੇ ਬੜੀ ਮਿਹਰਬਾਨੀ। ਤੇ ਅੱਜ ਅਸੀਂ ਆਏ ਹਾਂ, ਜਿਵੇਂ ਮੇਰੀ ਡਾਟਰ ਜੈਸਮੀਨ ਨੇ ਦੱਸਿਆ ਕਿ ਐਨੂਅਲ ਰਨ ਵਾਸਤੇ, ਤੇ ਅਸੀਂ ਇਹ ਆਰਗੇਨਾਈਜੇਸ਼ਨ ਚਲਾਉਂਦੇ ਹਾਂ ਬੱਚਿਆਂ ਦੀ ਐਜੂਕੇਸ਼ਨ ਵਾਸਤੇ। ਤੇ ਐਤਕੀ ਜਿਹੜਾ ਰਨ ਕਰ ਰਹੇ ਹਾਂ ਅਸੀਂ ਉਹ ਇੰਡੀਜੀਨਸ ਬੱਚਿਆਂ ਵਾਸਤੇ ਕਰ ਰਹੇ ਹਾਂ। ਉਹਨਾਂ ਦੇ ਰਿਪਰੈਜ਼ੈਂਟੇਟਿਵ ਵੀ ਇੱਥੇ ਹੈਗੇ ਆ ਤੇ ਜਿੰਨਾ ਕੁ ਵੀ ਅਸੀਂ ਕਰ ਸਕੀਏ ਸਾਡੀ ਹਮੇਸ਼ਾ ਅਪੀਲ ਰਹਿੰਦੀ ਹੈ ਆਪਣੀ ਕਮਿਊਨਿਟੀ ਨੂੰ, ਤੇ ਜਿੰਨਾ ਵੀ ਤੁਸੀਂ ਵੱਧ ਚੜ੍ਹ ਕੇ ਸ਼ਰੀਕ ਹੋ ਸਕਦੇ ਹੋ ਉਸ ਚੀਜ਼ ਦੇ ਵਿੱਚ, ਐਜੂਕੇਸ਼ਨ ਦੇ ਵਾਸਤੇ, ਹੈਲਥ ਵਾਸਤੇ, ਐਨਵਾਇਰਨਮੈਂਟ ਵਾਸਤੇ, ਕਿਸੇ ਵਾਸਤੇ ਵੀ ਆਪਣੇ ਘਰੋਂ ਬਾਹਰ ਨਿਕਲੀਏ। ਸਿਰਫ ਆਪਣੇ ਆਪ ਨੂੰ ਛੱਡ ਕੇ ਕਮਿਊਨਿਟੀ ਵਾਸਤੇ ਕੁਛ ਕਰੀਏ, ਇਸ ਐਨਵਾਇਰਨਮੈਂਟ ਵਾਸਤੇ ਕੁਛ ਕਰੀਏ ਤੇ ਉਹਦਾ ਬੜਾ ਅਸਰ ਪੈਂਦਾ। ਆਪਣੇ ਜਿਹੜੇ ਨੈਕਸਟ ਬੱਚੇ ਆ ਉਹ ਆਪਾਂ ਨੂੰ ਦੇਖ ਕੇ ਸਿੱਖਦੇ ਨੇ। ਆਪਾਂ ਨੂੰ ਕੁਛ ਉਹਨਾਂ ਨੂੰ ਸਿਖਾਉਣ ਦੀ ਲੋੜ ਨਹੀਂ। ਇਫ ਵੀ ਬਿਕਮ ਐਨ ਐਗਜ਼ਾਮਪਲ ਫॉर them, ਤਾਂ ਜੇ ਆਪਾਂ ਕਰੀਏ ਤੇ ਬੱਚਿਆਂ ਨੇ ਆਪੇ ਸਿੱਖਣਾ। ਤੇ ਐਂ ਕਰਕੇ ਆਪਾਂ ਇਸ ਦੁਨੀਆ ਨੂੰ ਥੋੜ੍ਹੇ ਜਿਹੇ ਬਿਹਤਰ
ਰੁਖ ਦੇਣਾ ਤੇ ਉਹਦੇ ਵਾਸਤੇ ਪਲੀਜ਼ ਫਰੋਮ ਨੈਕਸਟ ਟਾਈਮ ਸਾਡੇ ਨਾਲ ਜ਼ਰੂਰ ਇੱਥੇ ਸ਼ਿਰਕਤ ਕਰੋ ਤੇ ਰੱਬ ਰੱਖਾ ਥੈਂਕ ਯੂ ਮਿਹਰਬਾਨੀ So I'm here on behalf of Inspire, just to show our appreciation for all of Paul's hard work. Of course, so Inspire is a national organization. We're a charity that raises funds to give out bursaries to Indigenous students, First Nations, Métis and Inuit in rural, urban communities. Our goal is actually in a generation for every single Indigenous student to graduate from post-secondary school. Yeah, so for a quick example, since 2004, Inspire's raised $153 million to be able to distribute to Indigenous students, to help them on their educational journey. And seeing events like this, it's really inspiring to see people from the community stepping up and raising funds to be able to assist us is really heartwarming. Oh, and I just want to say, I hope that this event inspires others to do the same, see all the good work that everyone here is doing today on this really hot day, that they're still out doing their part for truth and reconciliation, and I hope this just inspires others to do the same. ਅਸੀਂ ਇੱਥੇ ਟੈਰੀ ਫੌਕਸ ਟਰੈਕ ਤੇ ਪਹੁੰਚੇ ਚੰਕੂਜ਼ੀ ਪਾਰਕ ਤੇ ਜਿੱਥੇ ਹੁਣ ਸਾਰੇ ਹੁਣ ਜਿਹੜੀ ਰਨਿੰਗ ਟੀਮ ਹੈ ਲਾਈਟ ਕਿਡਸ ਤੋਂ ਤੇ ਡਿਫਰੈਂਟ ਗਰੁੱਪਾਂ ਤੋਂ ਪਹੁੰਚੇ ਨੇ ਤੇ ਇਹ ਇੱਕ ਵਧੀਆ ਚੈਰੀਟੇਬਲ ਕਾਜ਼ ਵਾਸਤੇ ਇਹਨਾਂ ਨੇ ਅੱਜ ਪਾਰਟਿਸਿਪੇਟ ਕਰਨਾ ਸੋ ਇਹਨਾਂ ਦਾ ਥੈਂਕਸ ਕਰਦੇ ਹਾਂ ਕਿ ਕਮਿਊਨਿਟੀ ਦੇ ਵਿੱਚ ਬਹੁਤ ਐਕਟਿਵ ਨੇ ਤੇ ਮੈਂ ਇਨਕਰੇਜ ਕਰਦਾ ਸਾਰਿਆਂ ਨੂੰ ਜੇ ਤੁਸੀਂ ਇਸ ਸਾਲ ਨਹੀਂ ਪਹੁੰਚੇ ਜ਼ਰੂਰ ਮਤਲਬ ਕਿ ਅਗਲੇ ਸਾਲ ਪਹੁੰਚੋ ਇਟਸ ਫॉर ਅ ਗੁੱਡ ਕਾਜ਼ of the Mississauga of the Credit First Nation who are direct descendants of the Mississauga opportunity to work on this land and by doing so give our respect to its first inhabitants. For this year's annual Enlight Kids 5K 10K runner walk. ਪੀਸੀ ਪਾਰਟੀ ਦੇ ਐਮਪੀਪੀ ਟੈਂਡ ਆਰਨੋਟ ਨੂੰ ਇੱਕ ਵਾਰ ਮੁੜ ਓਨਟਾਰੀਓ ਵਿਧਾਨ ਸਭਾ ਦਾ ਸਪੀਕਰ ਚੁਣ ਲਿਆ ਗਿਆ ਹੈ ਪਿਛਲੇ 4 ਸਾਲਾਂ ਤੋਂ ਸਪੀਕਰ ਵਜੋਂ ਸੇਵਾ ਨਿਭਾ ਰਹੇ ਆਰਨੋਟ ਨੂੰ ਐਮਪੀਪੀ ਨੀਨਾ ਤਾਂਗੜੀ ਵੱਲੋਂ ਚੁਣੌਤੀ ਦਿੱਤੀ ਗਈ ਸੀ ਤਾਂਗੜੀ ਓਨਟਾਰੀਓ ਵਿਧਾਨ ਸਭਾ ਦੇ ਇਤਿਹਾਸ 'ਚ ਪਹਿਲੀ ਮਹਿਲਾ ਸਪੀਕਰ ਬਣਨ ਲਈ ਜ਼ੋਰ ਲਾ ਰਹੀ ਸੀ ਮੁੜ ਚੁਣੀ ਗਈ ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦੇ ਏਜੰਡੇ ਦਾ ਖੁਲਾਸਾ ਰਾਜ ਭਾਸ਼ਣ 'ਚ ਕੀਤਾ ਜਾਵੇਗਾ ਇਸ ਤੋਂ ਬਾਅਦ ਬਜਟ ਪੜ੍ਹ ਕੇ ਸੁਣਾਇਆ ਜਾਵੇਗਾ ਪ੍ਰੋਵਿੰਸ਼ੀਅਲ ਚੋਣਾਂ ਤੋਂ ਪਹਿਲਾਂ ਪੇਸ਼ ਕੀਤੇ ਬਜਟ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ ਪਰ ਇਸ ਨੂੰ ਚੋਣਾਂ ਤੋਂ ਪਹਿਲਾਂ ਪਾਸ ਨਹੀਂ ਕਰਵਾਇਆ ਜਾ ਸਕਦਾ Mr. Arnott, the member for Wellington Halton Hills, has been elected. The Premier doesn't seem to have the support of his caucus on a very substantial question. I think it raises real issues about what's going on there. There is not a crumbling system in the province of Ontario. To suggest that it is in crisis is completely inappropriate. I would say that we have what we have in Ontario, what we are seeing internationally, and that is a shortage of healthcare workers. Reality is we do have a crisis in our healthcare system. If you need emergency care and you live in one of those communities, it's a crisis for you. It's crumbling for you. It's a slap in the face to Mr. Ford. His caucus has essentially revolted against him. Secrets are hard to keep around this building, and it was no secret that Mr. Ford wanted Ms. Tanger as the speaker. Members choose the speaker. Any one member can vote however they want. ਅਕਤੂਬਰ ਮਹੀਨੇ ਹੋਣ ਵਾਲੀਆਂ ਸਰੀ ਸਿਵਿਕ ਚੋਣਾਂ ਦੌਰਾਨ ਸਕੂਲ ਟਰਸਟੀਜ਼ ਦੀ ਚੋਣ ਲੜਨ ਲਈ ਇੱਕ ਨਵੀਂ ਸਿਆਸੀ ਪਾਰਟੀ ਮੈਦਾਨ ਵਿੱਚ ਆ ਨਿਤਰੀ ਹੈ ਟੀਮ ਸਰੀ ਸਕੂਲ ਨਾਮੀ ਇੱਕ ਸਿਆਸੀ ਪਾਰਟੀ ਦਾ ਕਹਿਣਾ ਹੈ ਕਿ BC ਦੇ ਸਭ ਤੋਂ ਵੱਡੇ ਸਕੂਲ ਡਿਸਟ੍ਰਿਕਟ ਨੂੰ ਆ ਰਹੀਆਂ ਚੁਣੌਤੀਆਂ ਨਾਲ ਨਜਿੱਠਣ ਲਈ ਸਕੂਲ ਬੋਰਡ 'ਚ ਵੱਡੀ ਤਬਦੀਲੀ ਦੀ ਲੋੜ ਹੈ ਜਿਸ ਕਾਰਨ ਉਹ ਚੋਣ ਲੜਨਗੇ ਸਾਨੂੰ ਪੇਰੈਂਟਸ ਕਹਿੰਦੇ ਆ ਕਿ ਜਦੋਂ ਉਹ ਜਾਂਦੇ ਆ ਸਕੂਲਾਂ ਦੇ ਵਿੱਚ ਜਾਂ ਸਕੂਲ ਬੋਰਡ ਦੇ ਵਿੱਚ ਉਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ ਜਾਂ ਉਹਨਾਂ ਨੂੰ ਜਵਾਬ ਨਹੀਂ ਮਿਲ ਰਿਹਾ ਸੋ ਅਸੀਂ ਇਹ ਕਹਿੰਦੇ ਆ ਵੋਟਰਸ ਨੂੰ ਕਿ ਅਸੀਂ ਤੁਹਾਡੀ ਗੱਲ ਸੁਣੀਦਾ ਕਿ ਵੇਪਿੰਗ ਹੈਗੀ ਆ ਬਾਥਰੂਮਸ ਦੇ ਵਿੱਚ ਇੱਕ ਸਿਚੁਏਸ਼ਨ ਜਿਹੜੀ ਮੈਨੂੰ ਕਾਫੀ ਅਪਸੈਟ ਕਰ ਦਿੰਦੀ ਆ ਇੱਕ ਪੇਰੈਂਟਸ ਨੇ ਮੈਨੂੰ ਦੱਸਿਆ ਸੀ ਕਿ ਉਹਨਾਂ ਦੀ ਕੁੜੀ ਪਾਣੀ ਵੀ ਨਹੀਂ ਪੀਂਦੀ ਜਿੰਨਾ ਚਿਰ ਉਹ ਸਕੂਲ ਦੇ ਵਿੱਚ ਆ ਕਿਉਂਕਿ ਉਹ ਡਰਦੀ ਆ ਬਾਥਰੂਮ ਜਾਣ ਨੂੰ ਸੋ ਇਹ ਸਿਚੁਏਸ਼ਨ ਮੇਰੇ ਲਈ ਬਹੁਤ ਔਖੀ ਆ ਸਹਿਣੀ ਸੋ ਇਹ ਪ੍ਰਾਇੋਰਟੀ ਆ ਬਾਕੀ ਆਪਾਂ ਡਰੱਗਸ ਸੁਣੀਦਾ ਆ ਪੇਰੈਂਟਸ ਤੋਂ ਕਿ ਐਲੀਮੈਂਟਰੀ ਸਕੂਲ ਵਿੱਚ ਰਿਕਰੂਟਮੈਂਟ ਸ਼ੁਰੂ ਹੋ ਜਾਂਦਾ ਆ I just want a really safe environment for all children to be able to thrive in.
which I'm not seeing as a parent right now. And it was difficult for me too. The content in which I was learning about Indigenous people when I was in school was very inaccurate. And I'm still seeing a lot of problematic things like that coming up in the textbooks. And I believe that we're a very educated population here in BC, and especially in Surrey. And so I would just like to see a lot more cross-cultural learning and less colonial ways of being. The challenges that we're hearing in terms of the school board specifically is that they're not actually engaging with the parents, with the community. They're not understanding the real issues, and I think that's one of the things that we're here for. We're here to deal with some of the hard questions. We've got great programs in the school system, but we don't have the resources to continuously keep them up at where they should be. Where we don't have teachers, we don't have our QP servicing staff, like educational assistants, clerical workers, custodians, groundskeepers, the tradespersons that all work and help strive or help make the school system be what it is. We are very short on those resources. ਤਾਂ ਉਹ ਕੰਬਾਈਨ ਐਫਰਟ ਜੋ ਸਾਡਾ ਹੋਵੇਗਾ ਨਾ, ਡਿਵਰਸਿਟੀ ਜਿਵੇਂ ਕਹਿ ਲਓ ਸਕੂਲਾਂ ਦੇ ਵਿੱਚ ਚਾਹੀਦੀ ਹੈਗੀ ਆ, ਜਾਂ ਇਨਕਲੂਜਨ ਚਾਹੀਦੀ ਆ, ਜਾਂ ਬੁਲਿੰਗ ਵੱਲੋਂ ਫੈਕਟਰਸ ਹੈਗੇ ਨੇ, ਜਾਂ ਹੋਰ ਟੀਚਰਸ ਦੇ ਕੰਸਰਨਸ ਕਾਫੀ ਹੈਗੇ ਨੇ, ਸਪੋਰਟ ਵੱਲੋਂ ਕਹਿ ਲਓ ਵੀ ਫੰਡਿੰਗ ਚਾਹੀਦੀ ਆ, ਹੋਰ ਜੋ ਸਪੈਸ਼ਲ ਨੀਡਸ ਹੈਗੇ ਆ ਉਹਨਾਂ ਦੀ ਰਿਸੋਰਸਿਸ ਲਈ, ਜਾਂ ਹੋਰ ਜੋ ਵੀ ਸਾਡੇ ਮੁੱਦੇ ਹੈਗੇ ਨੇ, ਅਸੀਂ ਇਹਨਾਂ ਨੂੰ ਇੱਕ ਤਰ੍ਹਾਂ ਅਸੀਂ ਅਸੈਸ ਕਰਕੇ ਆਪਦੇ ਐਕਸਪਰਟੀਜ਼ ਦੇ ਨਾਲ ਤਾਂ ਬੈਠ ਕੇ ਅਸੀਂ ਇਹ ਸੋਲੂਸ਼ਨਸ ਲੱਭ ਸਕਦੇ ਹਾਂ, ਉਹਨਾਂ ਤੇ ਐਕਸ਼ਨ ਡਿਲੀਵਰ ਕਰ ਸਕਦੇ ਹਾਂ। ਐਕਸਪੀਰੀਅੰਸ ਸਾਰੀ ਟੀਮ ਦਾ ਹੈਗਾ ਆ ਕਿ ਅਸੀਂ ਐਡਵੋਕੇਟ ਕਰਦੇ ਹਾਂ ਪਾਲਿਸੀ ਲਈ, ਐਡਵੋਕੇਟ ਕਰਦੇ ਹਾਂ ਸਰਵਿਸਿਜ਼ ਲਈ। ਸੋ ਸਾਨੂੰ ਪਤਾ ਆ ਗਵਰਨਮੈਂਟ ਐਟ ਐਵਰੀ ਲੈਵਲ, ਬੇਸ਼ੱਕ ਹੈਗੀ ਆ ਮਿਊਨਿਸਪਲ, ਪ੍ਰੋਵਿੰਸ਼ੀਅਲ, ਫੈਡਰਲ, ਕਿੱਦਾਂ ਉਹਨਾਂ ਦੇ ਕੋਲ ਐਡਵੋਕੇਟ ਕਰਨਾ ਆ। ਸੋ ਅਸੀਂ ਕਹਿੰਦੇ ਆ ਸਾਡੇ ਨਾਲ ਜੇ ਸਾਰੇ ਜੁੜੂਗੇ ਤਾਂ ਫਿਰ ਅਸੀਂ ਐਡਵੋਕੇਟ ਕਰ ਸਕਦੇ ਹਾਂ ਹੋਰ ਫੰਡਿੰਗ ਲਈ। ਫੈਡਰਲ ਸਰਕਾਰ ਨੇ ਕੈਨੇਡਾ 'ਚ ਹੈਂਡ ਗਨਸ ਇੰਪੋਰਟਸ ਕਰਨ ਤੇ ਆਰਜ਼ੀ ਤੌਰ ਤੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਕਿ ਉਸ ਸਮੇਂ ਤੱਕ ਜਾਰੀ ਰਹੇਗੀ ਜਦੋਂ ਤੱਕ ਪਾਰਲੀਮੈਂਟ ਵੱਲੋਂ ਇਸ ਮਾਮਲੇ 'ਚ ਪੱਕੇ ਤੌਰ ਤੇ ਪਾਬੰਦੀ ਲਾਉਣ ਨੂੰ ਮਨਜ਼ੂਰੀ ਨਹੀਂ ਮਿਲ ਜਾਂਦੀ। ਟਰੂਡੋ ਸਰਕਾਰ ਦਾ ਕਹਿਣਾ ਹੈ ਕਿ ਅਜਿਹਾ ਕਰਨਾ ਕੈਨੇਡਾ ਨੂੰ ਗਨ ਹਿੰਸਾ ਤੋਂ ਸੁਰੱਖਿਅਤ ਬਣਾਉਣ ਲਈ ਬਹੁਤ ਜ਼ਰੂਰੀ ਹੈ, ਜਦਕਿ ਗਨ ਇੰਡਸਟਰੀ ਨਾਲ ਸੰਬੰਧਿਤ ਲੋਕ ਸਰਕਾਰ ਦੇ ਇਸ ਫੈਸਲੇ ਬਾਰੇ ਕਈ ਤਰ੍ਹਾਂ ਦੇ ਸਵਾਲ ਉਠਾ ਰਹੇ ਨੇ। Through a regulatory mechanism enacted by my colleague, Minister Joly, nearly all individuals and businesses in Canada will be banned from importing handguns on a go forward. Put simply, from that moment forward, the number of handguns in Canada will only go down. Our hope is that this temporary measure, one that is made moot should and when Parliament passes Bill C-21, along with the amendments to the regulations under the Firearms Act, as they hope they will. But in the meantime, this announcement is further proof of our commitment to leave no stone unturned in our quest to prevent gun crime in our country. As Canada's Foreign Minister, I have the authority to deny any export or import permit application that is contrary to Canada's security. This measure aligns with the handgun freeze proposed in Bill C-21 and includes the same exceptions as Bill C-21. In effect, this ban is a stopgap, while the handgun freeze is moves through the parliamentary process, preventing shelves from being restocked in the immediate term. So what we saw when the Prime Minister and Marco announced a handgun freeze is that there was an uptick in gun being purchased in the country. We want to prevent that. One of the other alarming trends is that we have seen handgun violence specifically go up by significant percentages, and that's one of the reasons why it's so important that we put into place the national handgun freeze. Canada ਦੇ ਵਿੱਚ ਇੱਕ ਤਾਂ ਸਾਨੂੰ ਗਨ ਜਿਹੜੀ ਆ ਨਾ ਜਾਂ ਗਨ ਲਾਇਸੈਂਸ ਆ ਉਹ ਸੈਲਫ ਡਿਫੈਂਸ ਲਈ ਨਹੀਂ ਮਿਲਦਾ। ਇਹੋ ਹੀ ਮੈਂ ਕਲਾਸ ਦੇ ਵਿੱਚ ਟੀਚ ਕਰਦਾ ਹਾਂ, ਇਹ ਸੈਲਫ ਡਿਫੈਂਸ ਦੇ ਨਹੀਂ ਮਿਲਦਾ ਹੈਗਾ, ਸਾਨੂੰ ਮਿਲਦਾ ਸਪੋਰਟਿੰਗ ਪਰਪਸ ਲਈ। ਸੋ ਅਸੀਂ ਕੰਪੀਟੀਸ਼ਨ 'ਚ ਜਾਣਾ, ਬੜੇ ਅੱਛੇ ਕੰਪੀਟੀਸ਼ਨ ਹੁੰਦੇ। 올림픽 ਦੇ ਵਿੱਚ ਇੱਕ ਬੜੀ ਅੱਛੀ ਸਪੋਰਟ ਮੰਨਿਓ ਹੈਗੀ ਆ ਹੈਂਡਗਨ ਦੇ ਲਈ, ਲੌਂਗ ਰੇਂਜ ਰਾਈਫਲ ਦੇ ਲਈ, ਸਕੀਟ ਸ਼ੂਟਿੰਗ, ਟ੍ਰੈਪ ਸ਼ੂਟਿੰਗ। ਸੋ ਇਹ ਸਾਰੇ ਜਿਹੜੇ ਸਪੋਰਟਸਮੈਨ ਹੈਗੇ ਜਿਹੜੇ ਖਰੀਦਦੇ ਹੈਗੇ ਆ। ਇੱਕ ਬੜਾ ਮੰਦਭਾਗਾ ਹਾਦਸਾ ਪਿਛਲੇ ਮਹੀਨੇ ਸਰੀ ਦੇ ਵਿੱਚ ਹੋਇਆ, ਜਿਹਦੇ ਵਿੱਚ ਬਿਲਕੁਲ ਦਿਨ ਨੂੰ ਬ੍ਰੌਡ ਡੇ ਲਾਈਟ ਦੇ ਵਿੱਚ 2 ਜਣਿਆਂ ਨੇ ਕਤਲ ਕੀਤਾ
ਔਰ ਉਹ ਦੌੜ ਗਏ। ਬੜੀ ਅੱਛੀ ਗੱਲ ਹੈ, ਫੜ ਹੋ ਗਏ। ਦੋਨਾਂ ਦੇ ਕੋਲ ਇਲੀਗਲ ਗਨ ਸੀਗੀਆਂ ਔਰ ਦੋਨਾਂ ਨੂੰ 10 ਸਾਲ ਲਈ ਗਨ ਓਨ ਕਰਨ ਲਈ ਬੈਨ ਕੀਤਾ ਗਿਆ ਸੀਗਾ। ਔਰ ਉਹੀ ਲੋਕ ਇਹ ਕੰਮ ਕਰਦੇ ਹੈਗੇ। ਤੁਸੀਂ ਕਦੇ ਵੀ ਨਹੀਂ ਸੁਣਦੇ ਵੀ ਇਹ ਜਿਹੜੇ ਹੈਗਾ ਪ੍ਰੋਬਲਮ ਆ ਇਹ ਰਿਸਪੌਂਸਿਬਲ ਗਨ ਓਨਰਸ ਦੇ ਕੋਲ ਉਹਨਾਂ ਦੇ ਕਰਕੇ ਹੁੰਦੀ। ਸਾਨੂੰ ਤਾਂ ਚੈੱਕ ਕਰਦੇ ਆ, ਈਵਨ ਸਾਡਾ ਹੁਣ ਜਿਹੜਾ ਰੈਕਡ ਹੈਗਾ ਲਾਈਫ ਟਾਈਮ ਲਈ ਚੈੱਕ ਕਰਦੇ ਆ। ਫਿਰ ਸਾਡੀ ਮੈਂਟਲ ਸਟੇਟਸ ਚੈੱਕ ਕੀਤਾ ਜਾਂਦਾ ਵੀ ਸਾਨੂੰ ਕੋਈ ਡਿਪਰੈਸ਼ਨ ਤਾਂ ਨਹੀਂ। ਫਿਰ ਸਾਨੂੰ ਇਹ ਚੈੱਕ ਕੀਤਾ ਜਾਂਦਾ ਕੋਈ ਨੌਕਰੀ ਤਾਂ ਨਹੀਂ ਟੁੱਟ ਗਈ ਤੇਰੀ। ਫਿਰ ਸਾਨੂੰ ਇਹ ਚੈੱਕ ਕੀਤਾ ਜਾਂਦਾ ਹੈਗਾ ਤੇਰਾ ਬਿਜ਼ਨਸ ਤਾਂ ਨਹੀਂ ਬੈਂਕਰਪਟ ਹੋ ਗਿਆ। I said when we introduced this bill that we needed to pass it as quickly as possible, and I'm continuing to call on all MPs to read the bill, to study the bill, and to put it into law as quickly as possible. We've made some good headway, and I do want to acknowledge with our colleagues in the NDP, as well as even the Bloc Québécois, which I'm grateful for, and we're going to continue to work with those parties. Unfortunately, it's the Conservatives who continue to obstruct the passage of this bill. ਜਲਵਾਯੂ ਪਰਿਵਰਤਨ ਕਾਰਨ ਗਰਮੀਆਂ ਦਾ ਉੱਚ ਤਾਪਮਾਨ ਪੂਰੀ ਦੁਨੀਆ 'ਚ ਕਹਿਰ ਵਰਾ ਰਿਹਾ ਹੈ। ਰਿਪੋਰਟਾਂ ਅਨੁਸਾਰ ਕਥਿਤ ਤੌਰ ਤੇ ਕੈਨੇਡਾ ਦੇ ਪੂਰਬੀ ਪ੍ਰਾਂਤ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਆਪਣੀ ਹੁਣ ਤੱਕ ਦੀ ਸਭ ਤੋਂ ਭਿਆਨਕ ਜੰਗਲੀ ਅੱਗ ਦਾ ਸਾਹਮਣਾ ਕਰ ਰਹੇ ਨੇ, ਜੋ ਪਿਛਲੇ 2 ਹਫ਼ਤਿਆਂ ਤੋਂ ਭੜਕ ਰਹੀ ਹੈ। ਇੱਥੇ ਸਥਿਤੀ ਅਜਿਹੀ ਹੋ ਗਈ ਹੈ ਕਿ ਪ੍ਰੀਮੀਅਰ ਐਡਰਿਓ ਫਿਊਰੀ ਨੇ सूबे च एमरजेंसी की स्थिति जारी की है ते कहा है कि पिछले 36 घंटिया में चीज़ां बहुत बदल गई ने। 36 hours. Things have changed with respect to the fires in central Newfoundland. We were predicting that we could manage this. However, it shows that the predictive analysis is showing that with the wind change, we're afraid that there will be significant smoke impact on Grand Falls, Windsor, Bishop Falls and the surrounding area. As a result, last night I asked Minister Hogan to declare a state of emergency for Bishop Falls, Grand Falls, Windsor, the surrounding areas, and the Canagua Peninsula. Let me be clear. The fire is not on a direct route to these communities at this particular time. However, the change in wind patterns could have significant smoke impacts on these communities of Bishop Falls and Grand Falls, Windsor. The Canagua Peninsula, we decided to declare a state of emergency because it's been cut off and the Bay d'Espoir Highway is no longer open. We are establishing a ferry currently, and it's on its way to provide services from Fortune to Hermitage, and that will be established in short order. That said, we will continue to monitor this situation very, very closely. Things are changing actively as all fires do, and in a dynamic situation. So I also asked Central Health to begin a triage evacuation plan for people in their facilities. That includes the hospital in Grand Falls, Windsor, and long-term care facilities and personal care homes. That's being coordinated by the Central Health team, and once again, thank you to all of them for taking on this incredible effort. We also want citizens who aren't in facilities to be fully aware of the heightened alert status. An evacuation is not pending immediately, but we want people to be aware that it is a possibility. That means looking after yourselves, looking after your neighbors, and being ready to evacuate if it's required on short notice. To be clear, we're not suggesting that at this particular moment in time. Minister Bragg is going to provide more details on extending the fire ban beyond the central region to the entire province. And that's in order to protect our assets and the support staff and team that we have fighting this particular fire. It's the largest fire since 1961, 10,000 hectares. That's the equivalent of 100 square kilometers. It's a big fire. And the 2 fires are separate now at 50-50 each, but they look like they're merging, unfortunately. We've also reached out to the minister responsible for public safety federally, Minister Blair. Minister Hogan and Minister Blair have had good conversations, and the Canadian military are now involved in helping us coordinate our response to this issue. ਇੱਕ ਸੰਸਦੀ ਕਮੇਟੀ ਨੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸਪਾਈਵੇਅਰ ਦੀ ਵਰਤੋਂ ਦੀ ਖੋਜ ਸ਼ੁਰੂ ਕੀਤੀ। ਪਬਲਿਕ ਸੇਫਟੀ ਮੰਤਰੀ ਮਾਰਕੋ ਮੈਡੀਸਿਨੋ ਨੇ ਕਮੇਟੀ ਨੂੰ ਦੱਸਿਆ ਕਿ ਵਿਵਾਦਗ੍ਰਸਤ ਪ੍ਰੋਗਰਾਮ ਪੈਗਾਸਸ ਦੀ ਵਰਤੋਂ ਕਿਸੇ ਵੀ ਸੰਘੀ ਪੁਲਿਸ ਏਜੰਸੀਆਂ ਦੁਆਰਾ ਨਹੀਂ ਕੀਤੀ ਜਾ ਰਹੀ ਹੈ ਅਤੇ ਜੋ ਵੀ ਤਕਨੀਕ ਉਹ ਵਰਤ ਰਹੇ ਨੇ ਉਸ ਨੂੰ ਸਖਤ ਨਿਆਇਕ ਪ੍ਰਕਿਰਿਆ ਵਿੱਚੋਂ ਲੰਘਣਾ ਪੈਂਦਾ ਹੈ। The RCMP uses investigative technology and cutting-edge scientific tools in the areas of forensic science, fingerprinting, biometric and DNA data, and surveillance, among other areas. Forensic science and identification services, for example, is an integral part
of national police services, often relying on advanced science and technology. Through these services, groundbreaking technology helps to identify biological evidence collected from crime scenes, examines firearms, seized materials, and suspect counterfeit currency or ID, screen for a broad range of drugs and poisons, and help to provide expert scientific testimony in courts. With respect to investigative technology, specifically, the latest technology available to the RCMP helps to link crimes together, secure records and documents at a crime scene, identify suspects and victims writ large, and helps to keep Canadians and our communities safe. The RCMP's CAIT program, or Covert Access and Intercept Team, uses approved technology to collect data that cannot be collected using traditional wiretapping technology or other less intrusive investigative techniques. This is only used under judicial authorization for the most serious offenses. Further, their Special Eye program is primarily responsible for the lawful electronic surveillance mandate of the RCMP. This has been the unit responsible for all interception of private communications, which can be obtained pursuant to authority under Part 6 of the Criminal Code. It involves technical installations and deployments of electronic surveillance equipment in support of policing investigations. And it involves monitoring and analysis of data and communications which have been lawfully intercepted. The National Technologies Onboarding Program, or NTOP, is to centralize, standardize, and bring greater transparency to processes that govern how the RCMP identifies, evaluates, tracks, and approves the use of new technologies and investigative tools. It will be the first point of contact for any unit interested in using a new operational technology. It will also ensure that a thorough evaluation of the technology is completed, making sure the technology meets all privacy, legal, and ethical standards. The NTOP has begun accepting new technologies for assessment and will continue to increase capacity as it moves towards becoming fully operational. And I want to highlight that the RCMP is fully engaged with the Privacy Commissioner's Office to ensure that privacy impacts are assessed for all new uses of facial recognition being considered. Legal considerations are equally taken into account for the use of technology at all stages, including through the Criminal Code, which sets out provisions for judicial authorization and requires that we report annually to Parliament on the use of electronic surveillance. Given the RCMP's mandate and the necessity to safeguard the ability to effectively use on-device investigative tools, we are not always able to discuss उधर यूएस ਦੇ ਰਾਸ਼ਟਰਪਤੀ ਜੋ ਬਾਈਡਨ ਕੈਟਕੀ ਦੇ ਦੌਰੇ ਤੇ ਸਨ, ਜਿੱਥੇ ਉਹਨਾਂ ਕੈਟਕੀ ਵਿੱਚ ਤਬਾਹੀ ਨੂੰ ਅਮਰੀਕੀ ਸਮੱਸਿਆ ਕਹਿੰਦੇ ਹੋਏ ਕਿਹਾ ਕਿ ਅਸੀਂ ਉਦੋਂ ਤੱਕ ਰੁਕ ਰਹੇ ਹਾਂ ਜਦੋਂ ਤੱਕ ਹਰ ਕੋਈ ਵਾਪਸ ਨਹੀਂ ਆ ਜਾਂਦਾ ਜਿੱਥੇ ਉਹ ਸਨ। ਬਾਈਡਨ ਨੇ ਕਿਹਾ ਕਿ ਰਾਜ ਤੇ ਸੰਘੀ ਸਰਕਾਰਾਂ ਵੀ ਕਮਿਊਨਿਟੀ ਨੂੰ ਬਿਹਤਰ ਬਣਾਉਣ ਲਈ ਕੰਮ ਕਰਨਗੀਆਂ ਕਿਉਂਕਿ ਉਹ ਬੁਨਿਆਦੀ ਢਾਂਚੇ ਦੀ ਥਾਂ ਲੈਂਦੀਆਂ ਨੇ। I got to meet several families. Got to meet the family back here on this side of the road to see what's happened to their properties, their trailer, everything they had, and how they come together. No complaining, just getting up and going to get done. And I walked across the road to another family. One family, gentleman, his trailer is all the way up at the other end of the property, gone. And you know what? When I started talking about what we could do, he said, well, we Kentuckians don't want to ask for too much. Catch this. We don't want to ask for too much. We're used to having neighbors help us out. We don't know that everybody else should be doing this. I said, you're kidding me. Seriously, that's what you're talking about. And to point it out that, here's the deal. It is true that the people here in this community in Western Kentucky and the folks I met in the tornado, they're not just Kentuckians, they're Americans. They're Americans. This happened in America. American problem. And we're all Americans. Everybody has an obligation to help. We have the capacity to do this. It's not like it's beyond our control. The weather may be beyond our control for now, but it's not beyond our control. And I promise you, we're staying, the federal government along with the state and county and the city, we're staying until everybody's back to where they were. Not a joke. And one other thing I raised with the Gov,
We've never done this before, but because of a number of things we got done on a bipartisan basis, like $1.2 billion infrastructure project, like what we're doing today, what we passed yesterday, helping take care of everything from health care to God knows what else. What we're going to do is we're going to see, for example, if they got to put a new water line in the community, there's no reason why they can't at the same time be digging a line that puts in a whole new modern line for internet connections. Why? Why can't we do that? So this is going to be different. We're going to come back better than before. And I really mean it. That's the objective I have. Not come back to what we were before, come back to better than we were before. And I mean this, Gov, and you know I mean it. And I'm confident with your leadership we can do it. Along with we call them county executives where I'm from, but from the judge here. I'm finding this is something that we can all do. We can get this done. Because we're the only country in the world that has come out of every major disaster stronger than we went into it. We got clobbered going in, but we came out stronger. That's the objective here. It's not just to get back to where we were, it's to get back to better than where we were. And we have the wherewithal to do it now with the legislation that's been bipartisanly passed. So I don't want any Kentuckian telling me you don't have to do this for me. Oh yeah, we do. You're an American citizen. We never give up. We never stop. We never bow. We never bend. We just go forward. ਕੈਨੇਡਾ ਦੇ ਦੱਖਣੀ ਸਰੀ ਵਿੱਚ ਇੱਕ ਵਾਰ ਫਿਰ ਗੈਂਗਵਾਰ ਹੋਈ ਹੈ। ਇੱਥੇ ਐਥਲੈਟਿਕ ਪਾਰਕ ਵਿੱਚ 3 ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਵਿੱਚ 2 ਹਰਬੀਰ ਖੋਸਾ ਤੇ ਜਾਰਡਨ ਕ੍ਰਿਸ਼ਨਾ ਪੰਜਾਬੀ ਮੂਲ ਦੇ ਨੇ ਤੇ ਰੋਬਿਨ ਅਫਰੀਕੀ ਮੂਲ ਦਾ ਹੈ। ਘਟਨਾ 30 ਜੁਲਾਈ ਨੂੰ ਦੁਪਹਿਰ 2:45 ਵਜੇ ਸਰੀ ਦੇ 20ਵੇਂ ਐਵੀਨਿਊ ਦੇ 14600 ਬਲਾਕ ਵਿੱਚ ਵਾਪਰੀ ਤੇ ਪੁਲਿਸ ਨੇ ਹੁਣ ਇਹਨਾਂ ਦੀ ਪਛਾਣ ਜਾਰੀ ਕੀਤੀ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਗੋਲੀਬਾਰੀ ਲੋਅਰ ਮੇਨਲੈਂਡ ਵਿੱਚ ਗੈਂਗਵਾਰ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਇਸ ਮਾਮਲੇ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਵੀ ਬ੍ਰਿਟਿਸ਼ ਕੋਲੰਬੀਆ ਵਿੱਚ ਜਾਰੀ ਗੈਂਗਵਾਰ ਦਾ ਨਤੀਜਾ ਹੈ। ਪੰਜਾਬੀ ਮੂਲ ਦੇ ਖੋਸਾ ਤੇ ਜਾਰਡਨ ਦਾ ਪਹਿਲਾਂ ਤੋਂ ਹੀ ਪੁਲਿਸ ਰਿਕਾਰਡ ਹੈ। ਪੁਲਿਸ ਨੇ ਮੌਕੇ ਤੋਂ ਫਰਾਰ ਹੋਣ ਦੀ ਇੱਕ SUV ਦੀ ਡਿਟੇਲ ਵੀ ਜਾਰੀ ਕੀਤੀ ਹੈ ਤੇ ਆਮ ਲੋਕਾਂ ਤੋਂ ਕਾਤਲਾਂ ਦੀ ਪਛਾਣ 'ਚ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ। ਫਿਲਹਾਲ ਵੱਲ ਪੰਜਾਬੀ ਨਿਊਜ਼ ਵਿੱਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਜੁੜੇ ਰਹੋ ਚੜ੍ਹਦੀ ਕਲਾ ਟਾਈਮ TV ਦੇ ਨਾਲ। ਮੈਨੂੰ ਦਿਓ ਆਗਿਆ। ਧੰਨਵਾਦ। मटका कुल्फी आ जाओ, खोया कुल्फी आ जाओ, मलाई कुल्फी आ जाओ। ਵੱਡੇ ਦਿਲ ਦੇ ਬੰਦੇ ਅਸੀਂ ਵੱਡੇ ਸਾਡੇ ਕੰਮ ਖੁਸ਼ੀਆਂ ਰਹਿੰਦੇ ਖੁਸ਼ੀਆਂ ਵੰਡਦੇ ਨਾਲੇ ਕਰਦੇ ਕਿ ਦੁਬਾਰਾ ਹੋ ਜਵੇ ਸੈਮ ਸੌਂਗ ਕਰਦੇ ਰਹਿੰਦੇ ਫਨ ਓਏ ਆਜੋ ਸਾਡੇ ਸ਼ੋਅ ਤੇ ਕਰ ਲੋ ਤੁਸੀਂ ਵੀ ਬੰਦੇ ਮਸਤੀ ਟਰੈਵਲ ਮਸਤੀ ਹਾਂ ਟਰੈਵਲ ਮਸਤੀ देखो प्रोग्राम ट्रैवल मस्ती हर शनिवार दोपहर 12 बजे ते रिपीट टेलीकास्ट हर वीरवार दोपहर 12 बजे सिर्फ चढ़ती कला टाइम TV नॉर्थ अमेरिका ते। ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ, ਮੈਂ ਰਾਜਦੀਪ ਸਿੰਘ ਕੈਲੀਫੋਰਨੀਆ ਦੀ ਧਰਤੀ ਤੋਂ ਤੁਹਾਡੇ ਰੂਬਰੂ ਹੋ ਰਿਹਾ ਤੁਹਾਡੇ ਵਾਸਤੇ ਸ਼ੋਅ ਲੈ ਕੇ ਅਮਰੀਕਾ ਸਪੀਕਸ ਚੜ੍ਹਦੀ ਕਲਾ ਟਾਈਮ TV ਤੇ। Travel World. Get updated with travel and tourism world. News, views, deals from across the globe. Watch every Monday 3:30 p.m. and Tuesday 11 a.m. Pacific Time. Only on Charddi Kala Time TV, North America.
think we need some oxygen in here. ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਹਾਦਸੇ 'ਚ ਜ਼ਖਮੀ ਹੋਏ ਦਿਲਾਂ ਦੀ ਜੋ ਗੱਲ ਉੱਡੀ ਮੁੜ ਕੇ ਨਾ ਡੱਕਰ ਹੋਈ ਹਾਦਸੇ 'ਚ ਜ਼ਖਮੀ ਹੋਏ ਦਿਲਾਂ ਦੀ ਜੋ ਗੱਲ ਉੱਡੀ ਮੁੜ ਕੇ ਨਾ ਡੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਸ਼ੈ ਖਰੀ ਖਰੀ ਆ ਗਈ ਇੱਕ ਪਾਸਿਓਂ ਅਦਾਵਾਂ ਨਾਲ ਭਰੀ ਆ ਗਈ ਇੱਕ ਪਾਸਿਓਂ ਸ਼ੈ ਖਰੀ ਖਰੀ ਆ ਗਈ ਇੱਕ ਪਾਸਿਓਂ ਅਦਾਵਾਂ ਨਾਲ ਭਰੀ ਆ ਗਈ ਇੱਕ ਪਾਸਿਓਂ ਸ਼ਰਮਾਈ ਡਰੀ ਡਰੀ ਆ ਗਈ ਇੱਕ ਪਾਸਿਓਂ ਅਰਸ਼ਾਂ ਤੋਂ ਭਰੀ ਆ ਗਈ ਇੱਕ ਪਾਸਿਓਂ ਦੂਜੇ ਪਾਸਿਓਂ ਸੀ ਫਕਰ ਕੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਕਿੰਨੀਆਂ ਦੇ ਦਿਲਾਂ ਦੀ ਮੁਰਾਦ ਬਣਿਆ ਤਾਂ ਵੀ ਦੇਖੋ ਫਿਰਦਾ ਏ ਸਾਧ ਬਣਿਆ ਕਿੰਨੀਆਂ ਦੇ ਦਿਲਾਂ ਦੀ ਮੁਰਾਦ ਬਣਿਆ ਤਾਂ ਵੀ ਦੇਖੋ ਫਿਰਦਾ ਏ ਸਾਧ ਬਣਿਆ ਘੁੰਮਦਾ ਏ ਪੰਛੀ ਕੋਈ ਆਜ਼ਾਦ ਬਣਿਆ ਸ਼ਾਇਰਾਂ ਦਾ ਜਿਹੜਾ ਉਸਤਾਦ ਬਣਿਆ ਇਹਨੂੰ ਸੁਝਿਆ ਨਹੀਂ ਅੱਖਰ ਕੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਤੁਸੀਂ ਲਾ ਲੋ ਜ਼ੋਰ ਤੁਹਾਨੂੰ ਨਾ ਕਹੂਗੀ ਜਿੱਥੇ ਵੀ ਪੁੱਛੋਗੇ ਉਸੇ ਥਾਂ ਕਹੂਗੀ ਤੁਸੀਂ ਲਾ ਲੋ ਜ਼ੋਰ ਤੁਹਾਨੂੰ ਨਾ ਕਹੂਗੀ ਜਿੱਥੇ ਵੀ ਪੁੱਛੋਗੇ ਉਸੇ ਥਾਂ ਕਹੂਗੀ ਮੇਰੇ ਉੱਤੇ ਮਰਦੀ ਆ ਤਾਂ ਕਹੂਗੀ ਆਖਿਰ ਨੂੰ ਕਾਕਾ ਜੀ ਨੂੰ ਹਾਂ ਕਹੂਗੀ ਯਾਰੋ ਐਡਾ ਵੀ ਨਹੀਂ ਟੱਕਰ ਕੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਕਦੇ ਕਦੇ ਕਰਾਂ ਕਿਹੜਾ ਰੋਜ਼ ਕਰਦਾ ਗੀਤਾਂ ਵਿੱਚ ਤੈਨੂੰ ਪ੍ਰਪੋਜ਼ ਕਰਦਾ ਕਦੇ ਕਦੇ ਕਰਾਂ ਕਿਹੜਾ ਰੋਜ਼ ਕਰਦਾ ਗੀਤਾਂ ਵਿੱਚ ਤੈਨੂੰ ਪ੍ਰਪੋਜ਼ ਕਰਦਾ ਇੱਥੇ ਕਿਤੇ ਹੋਣੀ ਤੂੰ ਸਪੋਜ਼ ਕਰਦਾ ਮਿਊਜ਼ਿਕ 'ਚ ਫੀਲਿੰਗ ਕੰਪੋਜ਼ ਕਰਦਾ ਕੁਲੀ ਤਰਜ਼ਾਂ 'ਚ ਸ਼ੱਕਰ ਕੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਚੌਂਕੋ ਤੇ ਹਾਦਸਾ ਹੋਇਆ ਰੇਤਲੇ ਉਜਾੜਾਂ ਨੂੰ ਵੀ ਜਿੱਤ ਲਊਂਗਾ ਦੇਸ਼ਾਂ ਦੀਆਂ ਪਾੜਾਂ ਨੂੰ ਵੀ ਜਿੱਤ ਲਊਂਗਾ ਰੇਤਲੇ ਉਜਾੜਾਂ ਨੂੰ ਵੀ ਜਿੱਤ ਲਊਂਗਾ ਮੈਂ ਦੇਸ਼ਾਂ ਦੀਆਂ ਪਾੜਾਂ ਨੂੰ ਵੀ ਜਿੱਤ ਲਊਂਗਾ ਤੇਰਿਆਂ ਪਹਾੜਾਂ ਨੂੰ ਵੀ ਜਿੱਤ ਲਊਂਗਾ ਦਿਲਾਂ ਕੀ ਮੈਂ ਨਾੜਾਂ ਨੂੰ ਵੀ ਜਿੱਤ ਲਊਂਗਾ ਮੇਰੀ ਪਹੁੰਚ ਰੂਹਾਂ ਤੱਕ ਹੋਈ ਚੌਂਕੋ ਤੇ ਹਾਦਸਾ ਹੋਇਆ ਨਜ਼ਰਾਂ ਦੀ ਟੱਕਰ ਹੋਈ ਨਜ਼ਰਾਂ ਦੀ ਟੱਕਰ ਹੋਈ
ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ ਬਿਨਾਂ ਹੀ ਟਿਕਟ ਦੇਖ ਆਉਂਦਾ ਏ ਤੇਰਾ ਨੀਓ ਰੈਂਟ ਵਾਲਾ ਬੰਗਲਾ ਕਾਫੀ ਵਾਲਾ ਕੱਪ ਸੱਜੇ ਹੱਥ ਚ ਖੱਬੇ ਥੱਲੇ ਬਾਲਕਨੀ ਜੰਗਲਾ ਸੀਲਿੰਗ ਤੋਂ ਲਟਕਦੇ ਗਮਲੇ ਦੋਵੇਂ ਪਾਸੇ 1.5 ਫੁੱਟੇ ਥਮਲੇ ਤੇ ਵਾਇਆ ਹੋਇਆ ਦਿਲ ਨੀ ਦਿਲ ਚ ਬਣਾਈਆਂ ਹੋਈਆਂ ਬੇੜੀਆਂ ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ ਸੁਪਨੇ ਚ ਦੇਖੀ ਮਰ ਜਾਣੀ ਏ ਨੀ ਪਾਰਕਾਂ ਚ ਫਿਰੇ ਸੈਰ ਕਰਦੀ ਫਰ ਵਾਲਾ ਕੋਟ ਪਾ ਕੇ ਉੱਤੋਂ ਹੈਡਫੋਨ ਲਾ ਕੇ ਤਾਲ ਵਿੱਚ ਜਾਵੇਂ ਪੈਰ ਧਰਦੀ ਖਾਬਾਂ ਵਿੱਚ ਘੋੜੀਆਂ ਭਜਾਈਆਂ ਮੈਂ ਕਿੰਨੀ ਵਾਰੀ ਸ਼ਾਪਿੰਗਾਂ ਕਰਾਈਆਂ ਮੈਂ ਸੁੱਤੇ ਪੈ ਨੂੰ ਦਿਖਦੇ ਜਹਾਜ਼ ਨੀ ਜਾਗਦੇ ਨੂੰ ਕੱਖਾਂ ਦੀਆਂ ਰੇੜੀਆਂ ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ ਤੇਰੀ ਅੰਗਰੇਜ਼ੀ ਮਾਰਦੀ ਫਰਾਟੇ ਸਾਡੀ ਤਾਂ ਪੰਜਾਬੀ ਵੀ ਕੋਈ ਖਾਸ ਨਹੀਂ ਹਟ ਗਏ ਨੇ ਮਾਪੇ ਮੇਰੇ ਤਾਨੇ ਮੇਣੇ ਮਾਰਨੇ ਤੋਂ ਉਹਨਾਂ ਨੂੰ ਕੋਈ ਮੈਥੋਂ ਹੁਣ ਆਸ ਨਹੀਂ ਤੇਰੀ ਅੰਗਰੇਜ਼ੀ ਮਾਰਦੀ ਫਰਾਟੇ ਸਾਡੀ ਤਾਂ ਪੰਜਾਬੀ ਵੀ ਕੋਈ ਖਾਸ ਨਹੀਂ ਹਟ ਗਏ ਨੇ ਮਾਪੇ ਮੇਰੇ ਤਾਨੇ ਮੇਣੇ ਮਾਰਨੇ ਤੋਂ ਉਹਨਾਂ ਨੂੰ ਕੋਈ ਮੈਥੋਂ ਹੁਣ ਆਸ ਨਹੀਂ ਦੇਖੇ ਰੈਜ਼ਿਊਮ ਬੜੇ ਵੰਡ ਕੇ ਰੱਖ ਤੇ ਡਿਗਰੀਆਂ ਨੇ ਭੰਡ ਕੇ ਰਹਿ ਗਈਆਂ ਕਹਾਣੀਆਂ ਹੀ ਬਣ ਕੇ ਪੜਾਈਆਂ ਤੇਰੇ ਨਾਲ ਪੜੀਆਂ ਸੀ ਜਿਹੜੀਆਂ ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ ਜਦੋਂ ਤੇਰੀ ਕਾਲ ਆਉਂਦੀ ਕਿੰਨਾ ਤੇਰਾ ਮੋਹ ਆਉਂਦਾ ਭੁੱਲੀ ਨੀ ਤੂੰ ਮੈਨੂੰ ਹਾਲੇ ਤੱਕ ਵੀ ਡਰ ਜਿਹਾ ਲੱਗਦਾ ਏ ਹੌਲੀ ਹੌਲੀ ਛੱਡ ਜਾਏਂਗੀ ਉਂਝ ਕਰ ਸਕਦਾ ਨੀ ਸ਼ੱਕ ਵੀ ਜਦੋਂ ਤੇਰੀ ਕਾਲ ਆਉਂਦੀ ਕਿੰਨਾ ਤੇਰਾ ਮੋਹ ਆਉਂਦਾ ਭੁੱਲੀ ਨੀ ਤੂੰ ਮੈਨੂੰ ਹਾਲੇ ਤੱਕ ਵੀ ਡਰ ਜਿਹਾ ਲੱਗਦਾ ਏ ਹੌਲੀ ਹੌਲੀ ਛੱਡ ਜਾਏਂਗੀ ਉਂਝ ਕਰ ਸਕਦਾ ਨੀ ਸ਼ੱਕ ਵੀ ਜਦੋਂ ਜਦੋਂ ਕਰਦੀ ਸਮਾਈਲ ਨੀ ਖੁਸ਼ੀਆਂ ਦੀ ਉੱਡਦੀ ਮਿਜ਼ਾਈਲ ਨੀ ਹੰਝੂਆਂ ਚ ਧੋਈਆਂ ਨਾ ਇਹ ਜਾਣਨੀ ਗੱਲਾਂ ਤੇਰੇ ਪਿਆਰ ਚ ਲਬੇੜੀਆਂ ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ ਮਿਲੇ ਨਾ ਪ੍ਰਾਈਵੇਟ ਨੌਕਰੀ ਸੁਪਨੇ ਚ ਮਾਰਦਾ ਕੈਨੇਡਾ ਗੇੜੀਆਂ ਕਰੀਆਂ ਸੀ ਮਿਹਨਤਾਂ ਵੀ ਰੱਜ ਕੇ ਮੋੜਾਂ ਉੱਤੇ ਖੜਨੀ ਰਕਾਨਾ ਛੇੜੀਆਂ बेचारी होगी तू जिहदी जिंदगी दा हिस्सा होएगा बड़ा बदनाम होता किस्सा होएगा तू निर्माण मनहूस है बड़ा किन्नियां दा खून वे तू पीता होएगा हिसाब नहीं हो कोई हिसाब नहीं हो कोई तू किन्नियां ना रात गुजारी होगी मुझे लगता है हमने नवाज की बेगम शब्बों को उठाकर सही नहीं किया। उसने भी बहुत उठाई हैं
अगर उसकी जेड़ी कुड़ी तेरे पिछे होई है दीवानी ओदी ता तू रख दिती रोल के जवानी लोकी कहंदे तेरियां दो आदतां नहीं जानिया एक ता शराब वे दूजिया जनानी जेड़ी कुड़ी तेरे पिछे होई है दीवानी ओदी ता तू रख दिती रोल के जवानी लोकी कहंदे तेरियां दो आदतां नहीं जानिया एक ता शराब वे दूजिया जनानी हिसाब नहीं हो कोई हिसाब नहीं हो कोई ओने कहो जई जिंदगी गुजारी होगी चंदेरी ओदारी दादी मारी होगी ओदी ते किस्मत माड़ी होगी जिदे नाल तेरी यारी होगी ओ कुड़ी किन्नी बेचारी होगी बुरी परछाई तेरी पड़े ना किसी पे नाम तेरा कभी जुड़े ना किसी से हो ऐसी तुझे इसकी बदुआ लगे मरने के बाद कंधा मिले ना किसी से हो बुरी परछाई तेरी पड़े ना किसी पे नाम तेरा कभी भी जुड़े ना किसी से ऐसी तुझे उसकी बदुआ लगे मरने के बाद कंधा मिले ना किसी से किन्ने सामने है चुन्नी भी उस दी उतारी होगी चंदेरी उतारे दादी मारी होगी ओदी ते किस्मत माड़ी होगी जिदे नाल तेरी यारी होगी ओ कुड़ी किन्नी बेचारी होगी चंदेरी उतारे दादी मारी होगी ओदी ते किस्मत माड़ी होगी जिदे नाल तेरी यारी होगी ओ कुड़ी किन्नी बेचारी होगी मेरे वांगू नक्के तिखा तिखा ना मेरे वांगू ठोडी थल्ले तिल्ले ना ओदे विच नखरा मेरे वर्गा ना मेरे वर्गा ओदा दिल ओए ओदे वाल वेख के लगदा 15 दिनां दो तोने आ ओदे वाल वेख के लगदा 15 दिनां दो तोने आ ओ तेरी नवी सहेली दे नाल ओ मेरे सैंडल सोने आ तेरी नवी सहेली दे नाल ओ मेरे सैंडल सोने आ तेरे नहीं ते कुड़ियां ते विचानी दिल छुड़ाने आ ओ तेरी नवी सहेली दे नाल ओ मेरे सैंडल सोने आ मेरे वांगू नक्के तिखा तिखा ना मेरे वांगू ठोडी थल्ले तिल्ले पता नहीं लगता की चोरियां कर दी है वे ओ फिल्टर ला ला फोटोआं गोरियां कर दी है ओ तेनू पता नहीं लगता की चोरियां कर दी है वे ओ फिल्टर ला ला फोटोआं गोरियां कर दी है ओ दा गुच्ची जाली जाली है साडा वे ओ किथों कॉपी कर लू रंग खादा साडा वे मेरे कोलों आके सिक्खे कितना कज्जल पाने ओ तेरी नवी सहेली दे नाल मेरे सैंडल सोने तेरी नवी सहेली दे नाल मेरे सैंडल सोने तेरे
ਹਰੇਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਕਲਾਕਾਰ ਲੁਕਿਆ ਬੈਠਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਫਿਲਮ ਨਿਰਦੇਸ਼ਕ ਜਤਿੰਦਰ ਸਿੰਘ ਜੀਤੂ। ਲੈ ਕੇ ਆ ਰਹੇ ਹਾਂ ਤੁਹਾਡੇ ਲਈ ਇੱਕ ਨਵੇਕਲਾ ਪ੍ਰੋਗਰਾਮ ਜਿਸ ਦਾ ਨਾਮ ਹੈ ਲਾਈਟ ਕੈਮਰਾ ਐਂਡ ਚੱਕ ਦਿਓ ਫੱਟੇ। ਲਾਈਟ ਕੈਮਰਾ ਚੱਕ ਦਿਓ ਫੱਟੇ। ਖਾਸ ਮੁਲਾਕਾਤ, ਖਾਸ ਮੁਲਾਕਾਤ। ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ, ਮੈਂ ਰਾਜਦੀਪ ਸਿੰਘ ਕੈਲੀਫੋਰਨੀਆ ਦੀ ਧਰਤੀ ਤੋਂ ਤੁਹਾਡੇ ਰੂਬਰੂ ਹੋ ਰਿਹਾ ਤੁਹਾਡੇ ਵਾਸਤੇ ਸ਼ੋਅ ਲੈ ਕੇ ਅਮਰੀਕਾ ਸਪੀਕਸ ਚੜ੍ਹਦੀ ਕਲਾ ਟਾਈਮ ਟੀਵੀ ਤੇ। Travel World. Get updated with travel and tourism world. News, views, deals from across the globe. Watch every Monday 3:30 p.m. and Tuesday 11 a.m. Pacific Time. Only on Church Kala Time TV, North America. श्री हरि कृष्ण ते आए जिस डिठे सब दुख जाए। श्री हरि कृष्ण ते आए जिस डिठे सब दुख जाए। श्री हरि कृष्ण ते आए जिस डिठे सब दुख जाए। वाह क्या स्वाद, वाह क्या स्वाद है। कुकिंग शो विद renowned chef Jaspreet Singh. Travel World. Get updated with travel and tourism world. News, views, deals from across the globe. Watch every Monday 3:30 p.m. and Tuesday 11 a.m. Pacific Time. Only on Church Kala Time TV, North America. आजो मटका कुल्फी, आजो मटका कुल्फी, आजो खोया कुल्फी, आजो मलाई कुल्फी, आजो। ਵੱਡੇ ਦਿਲ ਦੇ ਬੰਦੇ ਅਸੀਂ ਵੱਡੇ ਸਾਡੇ ਕੰਮ ਖੁਸ਼ੀਆਂ ਰਹਿੰਦੇ ਖੁਸ਼ੀਆਂ ਵੰਡਦੇ ਨਾਲੇ ਕਰਦੇ ਕਿ ਦੁਬਾਰਾ ਹੋ ਜਵੇ ਸੈਮ ਸੌਂਗ ਕਰਦੇ ਰਹਿੰਦੇ ਫਨ। ਆਜੋ ਸਾਡੇ ਸ਼ੋਅ ਤੇ ਕਰ ਲੋ ਤੁਸੀਂ ਵੀ ਬੰਦੇ ਮਸਤੀ। ਟਰੈਵਲ ਮਸਤੀ, ਹਾਂ ਟਰੈਵਲ ਮਸਤੀ, ਟਰੈਵਲ ਮਸਤੀ। देखो प्रोग्राम ट्रैवल मस्ती हर शनिवार दोपहर 12 बजे ते रिपीट टेलीकास्ट हर वीरवार दोपहर 12 बजे सिर्फ चढ़ती कला टाइम टीवी नॉर्थ अमेरिका ते। ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ, ਮੈਂ ਰਾਜਦੀਪ ਸਿੰਘ ਕੈਲੀਫੋਰਨੀਆ ਦੀ ਧਰਤੀ ਤੋਂ ਤੁਹਾਡੇ ਰੂਬਰੂ ਹੋ ਰਿਹਾ ਤੁਹਾਡੇ ਵਾਸਤੇ ਸ਼ੋਅ ਲੈ ਕੇ ਅਮਰੀਕਾ ਸਪੀਕਸ ਚੜ੍ਹਦੀ ਕਲਾ ਟਾਈਮ ਟੀਵੀ ਤੇ। खास मुलाकात, खास मुलाकात। ਸਾਰੇ ਸੁਪਨੇ ਤੇ ਸਾਰੇ ਵਾਦੇ ਤੋੜ ਜਾ
ਜਾਣਗੀ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੀਆਂ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਨਾ ਮਿਲੂਗੇ ਸਹਾਰੇ ਨਾ ਦਿਖੂ ਕੋਈ ਚਾਰੇ ਚਾਰੇ ਪਾਸੇ ਦਿਖਣਗੇ ਟੁੱਟੇ ਹੋਏ ਤਾਰੇ ਇਹਨਾਂ ਦੇ ਤਾਂ ਮੂਰੇ ਹੋਏ ਰਾਂਝੇ ਉਣੀ ਹਾਰੇ ਸੰਭਲ ਕੇ ਚਲੋ ਸਭ ਸਮਝੋ ਇਸ਼ਾਰੇ ਦੁੱਖਾਂ ਵਿੱਚ ਰੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੀਆਂ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਦਿਲ ਖੋਲ ਗੱਲਾਂ ਪਹਿਲਾਂ ਮਾਰਦੀਆਂ ਇੱਕ ਤੋਂ ਨਹੀਂ ਬੜਿਆਂ ਤੋਂ ਹਾਰਦੀਆਂ ਫੀਲਿੰਗਾਂ ਨੀ ਗੱਲਾਂ ਏ ਵਪਾਰਦੀਆਂ ਗੱਲਾਂ ਗੱਲਾਂ ਵਿੱਚ ਜਾਨ ਚਾਰਦੀਆਂ ਦਿਲ ਤੜਪੂ ਤੇ ਨੈਣੇ ਉਧਰੋਣਗੇ ਚਾਉਣ ਵਾਲੇ ਜਦੋਂ ਹੋਰ ਕਿਤੇ ਚਾਉਣਗੇ ਪਹਿਲਾਂ ਹੌਲੀ ਹੌਲੀ ਨਜ਼ਰਾਂ ਚ ਆਉਣਗੇ ਫਿਰ ਮੈਸੇਜ ਵੀ ਆਉਣੇ ਬੰਦ ਹੋਣਗੇ ਖਾਬਾਂ ਵਿੱਚ ਆਉਣ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੇ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੇ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਮੁਹੱਬਤਾਂ ਕਿਤੇ ਪਹਿਲਾਂ ਜੀਆਂ ਰਹੀਆਂ ਸਮਝੋ ਨੀਂਦਾਂ ਨੂੰ ਤਾਂ ਥੋੜੀਆਂ ਤਾਂ ਗਈਆਂ ਸਮਝੋ ਇਸ਼ਕ ਜੇ ਹੋਇਆ ਨਾ ਕਬੂਲ ਦੱਸਦਾ ਰਾਤਾਂ ਫਿਰ ਫਿਕਰਾਂ ਚ ਗਈਆਂ ਸਮਝੋ ਉਹ ਯਾਦਾਂ ਆਉਣਗੀਆਂ ਔਖਾ ਸਾਹ ਮਿਲੂਗਾ ਉਹ ਬਾਹਰੇ ਆਉਣ ਦਾ ਨਾ ਕੋਈ ਰਾਹ ਮਿਲੂਗਾ ਇਹਨਾਂ ਦੀ ਗੱਲਾਂ ਦਾ ਹੱਲ ਨਹੀਂ ਨਾਗੀ ਦੀ ਗੱਲ ਸਹੀ ਸਭ ਰੋਲ ਜਾਣਗੀਆਂ ਉਹ ਸਭ ਰੋਲ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੇ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਅਦੇ ਤੋੜ ਜਾਣਗੇ ਦਿਲ ਕਰਕੇ ਪਾਗਲ ਕਮਲਾ ਏ ਮੋੜ ਜਾਣਗੀਆਂ भाई भाभी छाते आ गई यही जाबे हया है जान तेरी साजिश है कोई मेरी जान लैन दी यही जाबे हया है जान तेरी साजिश है कोई मेरी जान लैन दी जद मैं तेरा आशिक होया लोड़ की है परेशान रहन दी मिट्टी ते कणियां वाली खुशबू दे वर्गी तू मेरे दिल ते इश्के दे बीजां नू धरगी तू देखी हुण इश्क उगूगा मेरे हर कतरे तो तेथों भी बच नहीं होना दिलां दे खतरे तो जे तारीफ लई लफ्ज हुंदे तां कोशिश क्यों करदा बेजुबान रहन दी यही जाबे हया है जान तेरी साजिश है कोई मेरी जान लैन दी जद मैं तेरा आशिक होया लोड़ की है परेशान रहन दी चेहरे ते पर्दा तेरे दिखदे ने नैन नी नैना ते आके किन्ने टिकदे ने नैन नी
ਨਜ਼ਰਾਂ ਨਾਲ ਫਾਂਸੀ ਲਾਉਣਾ ਦਿਖਦੇ ਨੇ ਨੈਣ ਨੀ ਸ਼ਾਇਰਾਂ ਨੂੰ ਹੱਥੋਂ ਫੜ ਕੇ ਲਿਖਦੇ ਨੇ ਨੈਣ ਨੀ ਜੇ ਤੇਰੇ ਲਈ ਜਾਨ ਗਵਾਵਾਂ ਹਿੰਮਤ ਕੀ ਮੇਰੀ ਅਹਿਸਾਨ ਕਹਿਣ ਦੀ ਇਹੀ ਜਾਵੇ ਹਾਇਆ ਹੈ ਜਾਂ ਤੇਰੀ ਸਾਜ਼ਿਸ਼ ਹੈ ਕੋਈ ਮੇਰੀ ਜਾਨ ਲੈਣ ਦੀ ਜਦ ਮੈਂ ਤੇਰਾ ਆਸ਼ਿਕ ਹੋਇਆ ਲੋੜ ਕੀ ਐ ਪਰੇਸ਼ਾਨ ਰਹਿਣ ਦੀ ਤਰਸੇ ਰੂ ਨੇ ਰੂ ਦੇਖ ਲਈ ਤੇਰਾ ਇਰਾਦਾ ਕੀ ਐ ਮੇਰੇ ਦਿਲ ਨੇਕ ਲਈ ਜੋ ਵੀ ਤੂੰ ਮਨ ਬਣਾਵੇਂ ਐਨਾ ਕੁ ਗੌਰ ਕਰੀ ਮੇਰਾ ਦਿਲ ਮਹਿਲ ਤੇਰੇ ਲਈ ਕੁੱਲੀ ਹਰੇਕ ਲਈ ਤੇਰੀ ਗੁਜ਼ਾਰਿਸ਼ ਤਾਂ ਜਾਨ ਕੱਢੂਗੀ ਕਰ ਲੈ ਤਿਆਰੀ ਫਰਮਾਨ ਕਹਿਣ ਦੀ ਯਹੀ ਜਾਵੇ ਹਾਇਆ ਹੈ ਯਾ ਤੇਰੀ ਸਾਜ਼ਿਸ਼ ਹੈ ਕੋਈ ਮੇਰੀ ਜਾਨ ਲੈਣ ਦੀ ਜਦ ਮੈਂ ਤੇਰਾ ਆਸ਼ਿਕ ਹੋਇਆ ਲੋੜ ਕੀ ਐ ਪਰੇਸ਼ਾਨ ਰਹਿਣ ਦੀ ਹਰੇਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਕਲਾਕਾਰ ਲੁਕਿਆ ਬੈਠਾ ਹੈ। ਸਤਿ ਸ੍ਰੀ ਅਕਾਲ, ਮੈਂ ਹਾਂ ਫਿਲਮ ਨਿਰਦੇਸ਼ਕ ਜਤਿੰਦਰ ਸਿੰਘ ਜੀਤੂ। ਲੈ ਕੇ ਆ ਰਹੇ ਹਾਂ ਤੁਹਾਡੇ ਲਈ ਇੱਕ ਨਵੇਕਲਾ ਪ੍ਰੋਗਰਾਮ ਜਿਸ ਦਾ ਨਾਮ ਹੈ ਲਾਈਟ ਕੈਮਰਾ ਐਂਡ ਚੱਕ ਦਿਓ ਫੱਟੇ। ਲਾਈਟ ਕੈਮਰਾ ਚੱਕ ਦਿਓ ਫੱਟੇ। ਦੇਖ ਮੇਰੇ ਵੱਲ ਮੁੱਛਾਂ ਤੇ ਸੀ ਹੱਥ ਰੱਖਦਾ ਕਾਲੇ ਕਾਲੇ ਸ਼ੇਡਾਂ ਜੋ ਸੀ ਮੈਨੂੰ ਤੱਕਦਾ ਹਵਾਂਗ ਵੈਲੀਆਂ ਦੇ ਮੁੱਛਾਂ ਤੇ ਸੀ ਹੱਥ ਰੱਖਦਾ ਕਾਲੇ ਕਾਲੇ ਸ਼ੇਡਾਂ ਜੋ ਸੀ ਮੈਨੂੰ ਤੱਕਦਾ ਆਹ ਇੰਨੀ ਸੀ ਨੀ ਜੱਟ ਦੀ ਚੜਾਈ ਭਾਬੀਏ ਕਿਤੇ ਐਂਟੀਆਂ ਨੇ ਹੈਡ ਡਾਊਨ ਸੀ ਆ ਕਾਲੀਆਂ ਸਿਤਾਰਾ ਪਾਈ ਚਿੱਟੇ ਕੁੜਤੇ ਨੀ ਦੱਸ ਭਾਬੀਏ ਉਹ ਜੱਟ ਕੌਣ ਸੀ ਕਾਲੀਆਂ ਸਿਤਾਰਾ ਛੇੜਦੇ ਆ ਵੈਰੀ ਜੱਟ ਕਿੱਥੇ ਦਬਦੇ ਨਾਰਾਂ ਦੇ ਦਿਲਾਂ ਤੇ ਕਰਦੇ ਆ ਕਬਜੇ ਜਦੋਂ ਛੇੜ
ਕਰਦੀ ਕੀ ਤੂੰ ਸਿੱਖੀਆਂ ਤੋਰਾਂ ਨੇ ਲਾਉਣੀ ਕਿਹੜੀ ਸਿੱਖ ਲਈ ਹਾਈ ਕੱਲ ਦੇ ਛੋਰਾਂ ਨੇ ਉਹਨੂੰ ਮਾਂ ਆਖਦੇ ਆ ਜਿਹਦੇ ਨਾਲ ਯਾਰਾਨੇ ਨੀ Bumbo can't do them dance shit. Run that. ਗੱਲ ਸੁਰਮੇ ਦੀ ਕਰੀਏ ਜਮਾ ਐਂਟਰ ਕਾਨੇ ਨੀ ਚੱਲ ਵੇਲਾ ਰੱਖੀ ਤੂੰ ਵੀਕਐਂਡਰ ਕਾਨੇ ਨੀ ਕਦੇ ਯੂਕੇ ਹੁਣੀ ਐ ਕਦੇ ਪੈਂਟਰ ਕਾਨੇ ਨੀ ਗੱਲ ਸੁਰਮੇ ਦੀ ਕਰੀਏ ਜਮਾ ਐਂਟਰ ਕਾਨੇ ਨੀ ਚੱਲ ਵੇਲਾ ਰੱਖੀ ਤੂੰ ਵੀਕਐਂਡਰ ਕਾਨੇ ਨੀ ਕਦੇ ਦਿੱਲੀ ਹੁਣੀ ਐ ਕਦੇ ਪੈਂਟਰ ਕਾਨੇ ਨੀ ਮੇਰੀ ਜਹਾਂ शोर दा कड्डे मेरी जहां मुंडा है तो शोर दा मैं मर गई मेरी मां 1 2 3 मैं मर गई मेरी मां टच लाहौर दा मैं मर गई मेरी मां टच लाहौर दा रिच फैमिली तो उडे फर्स्ट क्लासां ते पानी फेरदी ऐ मुंडियां दियां आसां ते फैमिली तो ओडे फर्स्ट क्लासां ते नत पानी फेरदी ऐ मुंडियां दियां आसां ते एवें संगना क्यों करदी पर टेंडर काने नी गल सुरमे दी करिए जम एंटर काने नी चल वेला रखी तू टेंडर काने नी कदे यूके हुनी ऐ कदे पेंटर काने नी relax don't the jar don't the bitter chat war, yeah, me sick of that. I just say weekend man a defense, so come a boss, we got liquor back. Yeah, me brother make we take a liquor shot. Shit, I think if I take a hit of that, boom. But I no defend man a defend then. A liquor heady with a liquor rock. ਸੁਨਤ ਸ਼ਾਇਰਾਂ ਨੇ ਹਾਏ ਗੱਲਾਂ ਜੋੜਨੀਆਂ ਜਦੋਂ ਲੱਕ ਹਲਾਉਣੀਆਂ ਹਿੱਲੇ ਕੈਲੀਫੋਰਨੀਆ ਕੈਲੀਫੋਰਨੀਆ 1 2 3 तेरे हुस्न ते शायरां ने हाय सिफतां जोड़नियां जदों लग हलाउनियां हिले कैलीफोर्निया तैथों चले सूटां दे ट्रेंडर काने नी गल सुरमे दी करिए जम एंटर काने नी चल वेला रखी तू वीकेंडर काने नी कदे यूके हुनी ऐ कदे पेंटर काने नी ਉਹਦਾ ਵੇਖਣੇ ਦਾ ਅੰਮੀਏ ਸਟਾਈਲ ਮਾਰ ਗਿਆ ਨੀ ਇੱਕ ਬਾਹਾਂ ਨੂੰ ਚੜਾਉਣ ਵਾਲਾ ਵੈਲ ਮਾਰ ਗਿਆ ਫੇਰ ਕੀ ਹੋਣਾ ਸੀ ਉਹ ਤੇ ਮੈਂ ਮਰ ਗਈ ਉਹ ਵੀ ਜਾਂਦਾ ਜਾਂਦਾ ਨੀ ਸਮੈਲ ਮਾਰ ਗਿਆ ਉਹ ਬਿੜਾ ਕਾਰੋਬਾਰ ਪੁੱਛੇ ਦਿਲ ਦੇ ਦਿੱਤਾ ਮਾਫ ਕਰੀਆਂ ਨੇ ਗੇਲੀ ਨਾਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਕੀ ਕਰਾਂ ਪਿਆਰ ਵੇਲੀ ਨਾਲ ਹੋ ਗਿਆ ਕਿਵੇਂ ਉਹਦੇ ਉਲਟ ਸੁਣਾਉਂ ਫੈਸਲੇ ਨੀ ਮਰ ਜਾਣਾ ਜੀਣ ਦਾ ਸਵਾਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਜੱਜ ਬਣਨਾ ਮੈਂ ਰਫਲਾਂ ਚਲਾਉਣ ਦਾ ਸੀ ਸ਼ੌਂਕ ਰੱਖਦੀ ਔਰ ਰਫਲਾਂ ਤਾਂ ਮਰ ਜਾਣਾ ਉਹ ਵੀ ਰੱਖਦਾ ਸੋਚਿਆ ਸੀ ਫੀਮ ਫੂਮ ਬੈਨ ਕਰ ਤੂੰ ਕੀ ਕਰਾਂ ਮਰ ਜਾਣਾ ਉਹ ਵੀ ਸ਼ੱਕਦਾ ਉਹ ਦੂਜੀ ਵਾਰੀ ਸੋਚਣੇ ਦਾ ਮੌਕਾ ਨਾ ਦਿੱਤਾ ਹੁਣ ਤੇਰਾ ਇਸ਼ਕ ਪਹਿਲੀ ਵਾਰ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਕੀ ਕਰਾਂ ਪਿਆਰ ਵੇਲੀ ਨਾਲ ਹੋ ਗਿਆ ਕਿਵੇਂ ਉਹਦੇ ਉਲਟ ਸੁਣਾਉਂ ਫੈਸਲੇ ਨੀ ਮਰ ਜਾਣਾ ਜੀਣ ਦਾ ਸਵਾਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਜਿਹਨੂੰ ਭੇਜਣੇ ਸਮਣ ਸੀ ਮੈਂ ਅੰਮੀਏ ਤੇਜ ਬੈਠੀ ਖਾਤੇ ਉਹਨੂੰ ਨੀ ਮੈਂ ਪਿਆਰ ਦੇ ਗੱਡੀਆਂ ਤਾਂ ਕੋਲ 4-5 ਨੇ ਪਰ ਨੰਬਰ ਆ ਇੱਕੋ ਹਰ ਕਾਰ ਤੇ ਉਹ ਮਾਵਾ ਕੁੜਤੇ ਤੇ ਚੱਬੀ ਵਿੱਚ ਪਾ ਕੇ ਰੱਖਦਾ ਬੈਂਦਾ ਲੀਡਰਾਂ ਨਾਲ ਅੱਖ ਜੀ ਖੜਾ ਕੇ ਰੱਖਦਾ ਮੇਰੇ ਕੰਨ ਸੁਣਨੇ ਕਿੱਥੋਂ ਰਹਿਣ ਦੇ ਦੁਕਾਨੀ ਹੱਥ ਵਹਿਰੀਆਂ ਦੇ ਕੰਨੀ ਜੋ ਲਵਾ ਕੇ ਰੱਖਦਾ ਹੋਰ ਕੁਝ ਮੇਰੇ ਨਾਲ ਖਿਆਲ 'ਚ ਆਇਆ ਜਿੱਦਣ ਦਾ ਮੇਰਾ ਉਹ ਖਿਆਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਕੀ ਕਰਾਂ ਪਿਆਰ ਵੇਲੀ ਨਾਲ ਹੋ ਗਿਆ
ਨੀ ਸ਼ਹਿਰ ਸਾਰਾ ਮੈਨੂੰ ਜੀ ਕਰਦਾ ਉਹ ਐਤਵਾਰ ਨੂੰ ਵੀ ਹੁੰਦਾ ਪੱਟੂ ਮਾਰਤੇ ਇਹੋ ਜਿਹਾ ਖੁਰ ਕੀ ਕਰਦਾ ਉਹ ਮੋਗੇ ਵਾਲ ਲੈ ਕੇ ਜਾਣਾ ਠਾਣੀ ਫਿਰਦਾ ਮੇਰੇ ਨੰਬਰ ਤੇ ਭਰੀ ਜੱਟ ਰਾਣੀ ਫਿਰਦਾ ਉਹ ਮੈਨੂੰ ਉਹ ਪ੍ਰੀਤ ਨੇ ਆ ਫਿਕਰਾਂ ਚ ਪਾਇਆ ਜਿਹੜਾ ਸਾਰੀ ਦੁਨੀਆ ਨੂੰ ਪਾਈ ਬਾਣੀ ਫਿਰਦਾ ਉਹ ਦੁਨੀਆ ਲਈ ਔਲਖ ਸ਼ਿਕਾਰੀ ਵੱਜਦਾ ਮੇਰੇ ਲਈ ਤਾਂ ਚੰਦਰਾ ਉਜਾਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਕੀ ਕਰਾਂ ਪਿਆਰ ਵੈਲੀ ਨਾਲ ਹੋ ਗਿਆ ਕਿਵੇਂ ਉਹਦੇ ਉਲਟ ਸੁਣਾਉ ਫੈਸਲੇ ਨੀ ਮਰ ਜਾਣਾ ਜਿੰਨ ਦਾ ਸਵਾਲ ਹੋ ਗਿਆ ਹਾਏ ਨੀ ਮੈਂ ਸੀ ਜੱਜ ਬਣਨਾ ਕੀ ਕਰਾਂ ਪਿਆਰ ਵੈਲੀ ਨਾਲ ਹੋ ਗਿਆ ਕਿਵੇਂ ਉਹਦੇ ਉਲਟ ਸੁਣਾਉ ਫੈਸਲੇ ਨੀ ਮਰ ਜਾਣਾ ਜਿੰਨ ਦਾ ਸਵਾਲ ਹੋ ਗਿਆ ਸਾਰੇ ਸੁਪਨੇ ਤੇ ਸਾਰੇ ਵਾਦੇ ਤੋੜ ਜਾਣਗੀ ਦਿਲ ਕਰਕੇ ਪਾਗਲ ਕਮਲਾਏ ਮੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਦੇ ਤੋੜ ਜਾਣਗੀ ਦਿਲ ਕਰਕੇ ਪਾਗਲ ਕਮਲਾਏ ਮੋੜ ਜਾਣਗੀਆਂ ਨਾ ਮਿਲੂਗੇ ਸਹਾਰੇ ਨਾ ਦਿਖੂ ਕੋਈ ਚਾਰੇ ਪਾਸੇ ਦਿਖਣਗੇ ਟੁੱਟੇ ਹੋਏ ਤਾਰੇ ਇਹਨਾਂ ਦੇ ਤਾਂ ਮੂਰੇ ਹੈਰਾਂਦੇ ਉਣੀ ਹਾਰੇ ਸੰਭਲ ਕੇ ਚਲੋ ਸਭ ਸਮਝੋ ਇਸ਼ਾਰੇ ਦੁੱਖਾਂ ਵਿੱਚ ਰੋੜ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਦੇ ਤੋੜ ਜਾਣਗੀ ਦਿਲ ਕਰਕੇ ਪਾਗਲ ਕਮਲਾਏ ਮੋੜ ਜਾਣਗੀ ਦਿਲ ਖੋਲ ਗੱਲਾਂ ਪਹਿਲਾਂ ਮਾਰਦੀਆਂ ਇੱਕ ਤੋਂ ਨਹੀਂ ਬੜਿਆਂ ਤੋਂ ਹਾਰਦੀਆਂ ਫੀਲਿੰਗਾਂ ਨੀ ਗੱਲਾਂ ਇਹ ਵਪਾਰਦੀਆਂ ਗੱਲਾਂ ਵਿੱਚ ਜਾਨ ਚਾਰਦੀਆਂ ਦਿਲ ਤੜਪੂ ਤੇ ਨੈਣੇ ਉਧਰੋਣਗੇ ਚਾਉਣ ਵਾਲੇ ਜਦੋਂ ਹੋਰ ਕਿਤੇ ਚਾਉਣਗੇ ਪਹਿਲਾਂ ਹੌਲੀ ਨਜ਼ਰਾਂ ਚ ਰੋਣਗੇ ਫਿਰ ਮੈਸੇਜ ਵੀ ਆਉਣੇ ਬੰਦ ਹੋਣਗੇ ਖੰਭਾਂ ਵਿੱਚ ਆਉਣ ਜਾਣਗੀਆਂ ਸਾਰੇ ਸੁਪਨੇ ਤੇ ਸਾਰੇ ਵਾਦੇ ਤੋੜ ਜਾਣਗੇ ਦਿਲ ਕਰਕੇ ਪਾਗਲ ਕਮਲਾਏ ਮੋੜ ਜਾਣਗੀਆਂ ਸਾਰੇ ਸੁਪਨੇ